तेरी सस ने एक बार भी नहीं किया भी कोई ना भैन जी बैठ जा आई क्यों जानी है वो तो कहती चंगा समझ जा हाथ बनने फलाना बने आई कर दिया मेरे मुहरे बिना सोने तो रखा गे मां मेनू पता सी भी चांदी दा इत्थे जे पई सी आ पई मेरी मां ने ना मेरा जुलूस कढ़ता मेरे सौरी ते मैं हुण ना उहनूं छड्ड वा हड़ा ना मेरी गल सुना तू क्यों मर दी मरन तेरा दुश्मन है ये कहदे वास्ते चक्की है तू हुण चक्का ना मां तू मेरा जुलूस कढ़ता मेरा पाया सौरा खड़ा सी सामने ओ की आखूगा भी पता नहीं की गलती हो गई इहदी मां इहनूं ना मेरी गल सुन पाए सौरे तां पै गई आ तेरी सस नूं हैगा तू मेरी धी है तेनू मैं जम्मी है मेरा कालजा मचदा ओ तेरी सस इन्ना कुछ सुन के आई है इत्थे आके नहीं खड़ी भी देखा भला की करी जांदी है जे तू मेरी मां है ताइयो तेनू रोकया तू मेरे आखे तो भी नहीं मुड़दी सी जे मैं स्प्रे दा कहा तू तां मुड़ी तू मेरी गल ते एक वारी तां यकीन कर लैंदी भी मैं तेनू कही जांदी आ भी मेरे सहुरिआं ने मैनू सैट बनाता अच्छा सैट बनाता ते जिहड़े कांटे करके आई फिरदी है ओ मां कोई ना मेरे सहुरिआं ने ओहदे नालों वध पाता नहीं तू तो पता नहीं की गल है मेरी गल तो एक नहीं मानती इन्होंने पिछे लगी फिर तू तो पता नहीं तेनू की कर रखा इन्होंने मां मेरी गल सुन मेनू तू भी चाहिए है मां नाल ही पेके होंगे मेनू पेके भी चाहिए है मेनू सहुरे भी चाहिए है जे तेनू मां चाहिए होंगी ना तू मां का कहना मानती तू तो मां की एक गल नहीं मानती मां मैं तेरी आखे लगी तो जानी और दस मेरी गल सुन ते नाल अज तू मेनू नाल लेके जानी मैं तेरे नाल नहीं जाती ते मैं ना हैप्पी दे नाल आ जा मेरी गल सुन हैप्पी दे नाल नहीं अज कुछ मर्जी हो जाए नाले तो मैं टूमा दवा के हटू तेन ते नाले तेन नाल लेके जाऊं ओ मां तेरे अगे वास्ता तू रुक जा क्यों इन्ना कलेश करदी है मां मेरी गल सुन जेड़ा पेकी हुंदा सी अपना मैं कुमारी हुंदी सी उदों कलेश हुंदा सी ओ वख सी आ जदों मैं हुण ब्याही गई मेरा इह घर है जे इत्थे मेरा जलूस निकलूगा आंढी गवांढी की आखणगे पता नहीं भी पेकी की करके आई है नहीं मैं कड़ा जलूसा कट दी भी मैं मेरी धी पसाऊंदी नहीं बसेंगी तो इसे घर च इत्थे रहना पर मेरा कालजा मचदा जदों टूमा पाई फिरदी छोटी मां मेरी गल सुन जे केरा मन पाट जाण ना उवें मन मिलदे नहीं हुण तां मेरी सस दा मेरी दराणी दा मेरे द्यौर दा मन पाट जू मेरे नालों आहो मन आप ही पाट जूगा हुण जिहड़ियां चीजां तेरियां चक चक छोटी नूं देई जांदी है आप ही तू चंगी लगदियां उहनूं लै देखा भला हुण तू कह भी मैं मेरी चीज चक्कण नहीं दिंदी देखा तेरे नाल आए हो जूगी तेरी सस ओ मां जे तू प्यार नाल कहे ना भी मेरी धी दा ओहे जा सैट ही चाहीदा ओ उवें कर देणगे तू प्यार नाल समझा उहनां नूं समझा दूंगी अज सारे सामने नाले तो हैप्पी नूं आ जांदे नाले बंटू नूं आ जांदे सारिआं नूं कट्ठे करके ते सारी गल करूंगी नाले सैट लऊं नाले कांटे लऊंगी चंगा तू प्यार नाल बोल पई उच्ची ना बोल वेखी मां ओ वेखी साडा ओ जिहड़ा कम्म ते लग्गिआ बंदा ओ झाकी जांदा है नहीं झाकी जाण दे इहनां कनी कहिड़ा झाकदा नहीं जदों इह झज्जू खाना करदे आ मेरे कनी ज्यादे लहदा झाकण जे मां तेथों तेरी धी सौखी वसदी वेखी नहीं जांदी अच्छा ना मैं तेनूं उजाड़ना आई आ गल सुन मेरी जे तेनूं इन्नी ओह है ना सहुरे तेनूं चंगे लगदे आ अज तो बाद तेरा मेरा कोई रिश्ता नहीं रहा तेरे कन्नो मां मर गई मां ये क्यों कर दी है तू ही तो मेरा सहारा जे तू मां जाऊनी है तो मेरे पेके है मां तो बिना भी क्यों ही पेके होंगे है मेरी गल सुन फिर जे मैनू ओह कर दी ना जिवें मैं कहूंगी ओवें करी चंगा मां तेरे मूहरे जोड़े हाथ जिवें तू करेंगी ओवें कर लू पर मेरा ढिड तो नहीं करता ओवें करन नूं मैनू पता ही है भी तू की करेंगी चंगा जे तेनूं पता ना जिवें मैं कहूंगी ओवें कर चंगा मां मैनू पता ही है हुण मेरी गल सुन मां हुण ना तू कलेश पाई ते मैनू पता ही है तू कित्थों करेंगी की मेरी गल सुन पुत मैं तेनू उजाड़ना नहीं चाहुंदी मेरी धी बसदी मैनू बहुत सोहनी लगदी है पर जदों मेरी धी तां कन्नों नक्को बुच्ची फिरदी है ओह बन समन्ने दे पापा निकलदी है मेरा कालजा मचदा पुत मैं तेरे वास्ते ही करदी हां ਹੋਰ ਮੈਨੂੰ ਕੀ ਲੋੜ ਹੈ ਇੰਨਾ ਰੌਲਾ ਪਾਉਣ ਦੀ ਮਾਂ ਇਹ ਤਾਂ ਮੈਨੂੰ ਪਤਾ ਵੀ ਤੂੰ ਮੇਰੇ ਵਾਸਤੇ ਹੀ ਕਰਦੀ ਆ ਪਰ ਜਿਹੜੀ ਸਾਡੇ ਪਰਿਵਾਰ 'ਚ ਸਾਂਝ ਬਣੀ ਹੋਈ ਆ ਨਾ ਉਹਨੂੰ ਨਾ ਤੋੜੀ ਮਾਂ ਬਣ ਕੇ ਆਪਦੇ ਢੰਗ ਤਰੀਕੇ ਭਾਉਂਦੀ ਕਿਵੇਂ ਕਰੀ ਚੱਲੀ ਪੁੱਤ ਮੈਨੂੰ ਕੀ ਲੋੜ ਆ ਸਾਂਝ ਤੋੜਨ ਦੀ ਮੈਂ ਤਾਂ ਕਹਿੰਦੀ ਚੰਗਾ ਸਮਾਂ ਤੁਸੀਂ ਰਲ ਕੇ ਰਹੋ ਪਰ ਤੇਰੀ ਸੱਸ ਦੋਨਾਂ ਨੂੰ ਇੱਕੋ ਜਿਹਾ ਸਮਝੇ ਚੱਲ ਚੰਗਾ ਮਾਂ ਆ ਜਾ ਨਾਲੇ ਤੈਨੂੰ ਚਾਹ ਦੀ ਘੁੱਟ ਪਿਆ ਨਾ ਤੇਰਾ ਦਿਮਾਗ ਹੋਇਆ ਪਿਆ ਗਰਮ ਬਸ ਹੁਣ ਚਾਹ ਚੂ ਤਾਂ ਮੈਂ ਹੱਥ ਨਹੀਂ ਪੀਊਂਗੀ ਹੁਣ ਮੈਨੂੰ ਕਾਸੇ ਦੀ ਲੋੜ ਨਹੀਂ ਆ ਜਾ ਤੂੰ
पता नहीं किधर गए, मैंने तो दींदे भी है नहीं गए, ओ फिर दे मक्की च बड़े। इधर आयो जी, मेरी गल सुनियो। ओड़ा ओड़ा आ जाओ जी, जल्दी आ जाओ, थोड़ा बड़ा जरूरी है। सुख शांति तो हैगी है, सुख शांति तो हैगी है। तुसी मेनू ए दसो, आज जिहड़ी मेरे टूमा पाईआं किहदीआं ने? आखे किहदीआं ने, सोने दीआं, होर किहदीआं? सोने दीआं तां मैनू भी पता जी, क्योंकि जदो भी मासी लड़दी है ना मैनू मेहने मारदी है, ਤੇ ਅੱਜ ਵੀ ਘਰੇ ਨਾ ਬਾਹਲਾ ਜ਼ਿਆਦਾ ਕਲੇਸ਼ ਪੈ ਗਿਆ, ਘਰੇ ਹਾਰ ਪਿਆ ਸੀ ਸੋਨੇ ਦਾ। ਘਰੇ ਸੋਨੇ ਦਾ ਹਾਰ ਕਿਹੜਾ ਆ ਗਿਆ? ਮੈਂ ਨਾ ਜੀ ਉਹ ਹਾਰ ਗਲ ਚ ਪਾ ਲਿਆ, ਜਦੋਂ ਗਲ ਚ ਪਾ ਲਿਆ ਤੇ ਮਾਸੀ ਨੇ ਬਾਹਲਾ ਜ਼ਿਆਦਾ ਕਲੇਸ਼ ਕੀਤਾ, ਉਹ ਘਰੋਂ ਭੱਜ ਗਈ, ਕਹਿੰਦੀ ਮੈਂ ਤਾਂ ਜਾਨੀ ਹੈਗੀ। ਫਿਰ ਹਰਪ੍ਰੀਤ ਭੈਣ ਨੇ ਮਸਾਂ ਮੋੜੀ, ਕਹਿੰਦੀ ਮੈਂ ਸਪਰੇਅ ਪੀ ਕੇ ਮਰਦੀ ਹਾਂ। ਅੱਛਾ, ਇੰਨੀ ਗੱਲ ਵਧੀ ਪਈ ਸੀ ਘਰੇ? ਹਾਂਜੀ, ਮੇਰੀ ਗੱਲ ਸੁਣੋ, ਮੈਂ ਨਾ ਘਰੇ ਕਲੇਸ਼ ਨਹੀਂ ਪਾਉਣਾ ਚਾਹੁੰਦੀ, ਮੈਂ ਵਰਤਣਾ ਚਾਹੁੰਦੀ ਹਾਂ, ਕਿਉਂਕਿ ਹਰਪ੍ਰੀਤ ਭੈਣ ਦਾ ਸੁਭਾਅ ਬਾਲਾ ਵਧੀਆ ਹੈ ਨਾ, ਜਦੋਂ ਉਹ ਨਹੀਂ ਮੈਨੂੰ ਟੁੰਮਾ ਲਈ ਟੋਕਦੀ ਫਿਰ ਮਾਸੀ ਕੌਣ ਹੁੰਦੀ ਹੈ ਮੈਨੂੰ ਟੋਕਣ ਵਾਲੀ? ਉਹ ਤੂੰ ਉਹਦੀਆਂ ਗੱਲਾਂ ਸੁਣੀਆਂ ਨੇ ਕਰ, ਉਹਦੀ ਤਾਂ ਆਦਤ ਹੈ ਬੋਲਣ ਦੀ। ਤੈਨੂੰ ਪਤਾ ਆਪਣੇ ਘਰ ਵਿੱਚ ਪਰਿਵਾਰਕ ਸਾਂਝ ਇੰਨੀ ਜ਼ਿਆਦਾ ਹੈ ਨਾ, ਕਿਸੇ ਦੀ ਲੋੜ ਹੀ ਨਹੀਂ ਹੈਗੀ ਫਿਕਰ ਕਰਨ ਦੀ, ਜਿਹੜਾ ਕੋਈ ਬੋਲੀ ਜਾਂਦਾ ਬੋਲੀ ਜਾਣ ਦੇ। ਚਲੋ ਬੋਲੀ ਤਾਂ ਜਾਣਦੇ ਜੀ, ਫਿਰ ਵੀ ਮੈਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਸੱਚਾਈ ਦਾ, ਜੇ ਤੁਸੀਂ ਨਹੀਂ ਦੱਸਦੇ ਫਿਰ ਮੈਂ ਕਰਦੀ ਹਾਂ ਆਪਦੇ ਪੇਕੇ ਫੋਨ ਕਰ ਲੈਂਦੀ ਹਾਂ, ਐਸਟੀਡੀ ਤੇ ਜਾ ਕੇ ਦੁਬਾਰੇ ਮੈਂ ਪਤਾ ਕਰਾ ਲੈਂਦੀ ਹਾਂ ਵੀ ਆਹ ਕਲੇਸ਼ ਪਿਆ ਪਿਆ। ਓਹੋ, ਜੇ ਤੂੰ ਹੁਣ ਉਹਨਾਂ ਨੂੰ ਦੱਸੇਂਗੀ ਮੀ ਤਾਂ ਦੇਖ, ਉਹ ਆਉਣਗੇ, ਕਲੇਸ਼ ਵਧੂਗਾ, ਗੱਲ ਵਧੂਗੀ। ਕਾਹਦੇ ਵਾਸਤੇ ਤੂੰ ਇੰਨਾ ਕਲੇਸ਼ ਵਧਾਉਣੀ ਹੈ? ਮੈਂ ਤਾਂ ਜੀ ਚਾਹੁੰਦੀ ਨਹੀਂ ਕਲੇਸ਼ ਵਧਾਉਣਾ, ਤਾਂ ਹੀ ਤੁਸੀਂ ਮੈਨੂੰ ਖੁੱਲ ਕੇ ਦੱਸ ਦਿਓ, ਦੇਖੋ ਮੈਂ ਜਮਾ ਨਹੀਂ ਲੜਾਈ ਕਰਦੀ। ਓਹੋ, ਦੱਸਣਾ ਤਾਂ ਤੈਨੂੰ ਮੈਂ ਪਹਿਲਾਂ ਹੀ ਚਾਹੁੰਦਾ ਸੀਗਾ, ਪਰ ਮੈਨੂੰ ਭਾਬੀ ਨੇ ਰੋਕਤਾ ਸੀ, ਮਾਂ ਨੇ ਰੋਕਤਾ ਸੀਗਾ ਵੀ ਇਹ ਗੱਲ ਨੂੰ ਐਂ ਰੱਖਣ ਦੇ, ਹੌਲੀ ਹੌਲੀ ਆਪਾਂ ਟੂਮਾ ਬਣਾ ਦਾਂਗੇ। ਅਸਲ 'ਚ ਗੱਲ ਪਤਾ ਕੀ ਹੋਈ ਸੀ, ਟੂਮਾ ਅਸੀਂ ਦੋਨਾਂ ਬਹੂਆਂ ਦੀਆਂ ਬਣਾਈਆਂ ਸੀਗੀਆਂ। ਠੀਕ ਹੈ ਜੀ। ਜਦੋਂ ਜਿੱਥੇ ਮੈਂ ਤੇ ਹੈਪੀ ਪਹਿਲਾਂ ਇਕੱਠੇ ਹੀ ਮੰਗੇ ਗਏ ਸੀ, ਇਹ ਗੱਲ ਦਾ ਵੀ ਤੈਨੂੰ ਪਤਾ, ਕਿਸੇ ਵਜ੍ਹਾ ਕਰਕੇ ਹੈਪੀ ਦਾ ਤਾਂ ਵਿਆਹ ਹੋ ਗਿਆ, ਮੇਰੀ ਉਹ ਮੰਗਣੀ ਟੁੱਟ ਗਈ ਸੀ। ਠੀਕ ਹੈ ਜੀ। ਉਦੋਂ ਬਾਅਦ ਮੈਨੂੰ ਵੀ ਖੇਜੀ ਚੜ ਗਈ, ਬਿਨਾਂ ਗੱਲ ਤੋਂ ਜਵਾਬ ਦੇ ਗਏ ਸੀ, ਕਿਉਂਕਿ ਕਿਸੇ ਨੇ ਭਾਨੀ ਮਾਰਤੀ ਕਿ ਮੁੰਡਾ ਨਸ਼ਾ ਵਾਲਾ ਕਰਦਾ, ਇਸ ਗੱਲ ਦਾ ਜਵਾਬ ਹੋ ਗਿਆ। ਹਾਂਜੀ। ਮੈਂ ਕੀ ਕੀਤਾ, ਠੇਕੇ ਤੇ ਜ਼ਮੀਨ ਲੈਣੀ ਸੀ, ਮਾਂ ਕਹਿੰਦੀ ਵੀ ਕਿਸੇ ਨੂੰ ਪੈਸੇ ਪੁੱਛ ਲਾ, ਮੈਂ ਕਿਹਾ ਵੀ ਆ ਟੂਮਾ ਦਾ ਕਰਨਾ ਕੀ ਆ, ਜਦੋਂ ਵਿਆਹ ਹੋਊਗਾ ਉਦੋਂ ਦੇਖੀ ਜਾਊਗਾ। ਹਾਂਜੀ। ਉਹ ਜਿਹੜੀਆਂ ਟੂਮਾ ਸੀ ਉਹ ਚੱਕ ਕੇ ਤੇ ਮੈਂ ਵੇਚ ਕੇ ਤੇ ਭਈ ਜ਼ਮੀਨ ਲੈ ਲਈ ਗਹਿਣੇ। ਠੀਕ ਹੈ ਜੀ। ਠੀਕ ਹੈ। ਤੇ ਉਦੋਂ ਬਾਅਦ ਕੀ ਹੋਇਆ, ਜਦੋਂ ਸੋ ਇੱਧਰ ਤੇਰੇ ਨਾਲ ਰਿਸ਼ਤਾ ਭਿੜਿਆ ਜਾ ਕੇ, ਤੇਰੀ ਮਾਂ ਬਾਲਾ ਕਰਨ ਲੱਗੀ ਮੈਂ ਬਿਮਾਰ ਠਮਾਰ ਰਹਿਣੀ ਆ, ਵੀ ਛੇਤੀ ਕਰ ਦੋ ਛੇਤੀ ਕਰ ਦੋ। ਹਾਂਜੀ, ਉਹ ਤਾਂ ਮੈਨੂੰ ਪਤਾ, ਕਾਲ ਕਰਨ ਲੱਗ ਗਏ ਰਿਸ਼ਤੇ ਨੂੰ। ਹਾਂ, ਘਰੇ ਹੈ ਨਹੀਂ ਸੀ ਪੈਸਾ ਵੀ ਟੂਮਾ ਬਣਾ ਲਈਏ। ਠੀਕ ਹੈ ਜੀ। ਫਿਰ ਘਰੇ ਸਲਾਹ ਇਹੀ ਹੋਈ, ਹਰਪ੍ਰੀਤ ਕਹਿੰਦੀ ਵੀ ਮੇਰੇ ਵਾਲੀਆਂ ਟੂਮਾ ਆਪਾਂ ਮੀਤ ਨੂੰ ਪਾ ਦਿੰਨੇ ਆ, ਤੇ ਵੀ ਉਹਨੂੰ ਕਿਹੜਾ ਪਤਾ ਲੱਗੂਗਾ ਵੀ ਹੌਲੀ ਹੌਲੀ ਹੁਣ ਮੇਰੀਆਂ ਤਾਂ ਬਾਣੀ ਜਾਣਗੀਆਂ ਹਨਾ, ਵੀ ਜਦੋਂ ਕਿਤੇ ਜਾਇਆ ਕਰੂ ਉਹ ਹਿਸਾਬ ਨਾਲ ਕਹਿੰਦੀ ਮੈਂ ਪਾ ਕੇ ਵਗ ਜਾ ਕਰੂ ਜਾਂ ਬਹਾਨਾ ਮਾਰ ਦਿਆ ਕਰੂੰਗੀ। ਸਾਡੇ ਘਰੇ ਸਾਰੀ ਗੱਲ ਇਹ ਹੋ ਗਈ ਸੀ, ਬਸ ਕੱਲਾ ਤੈਨੂੰ ਦੱਸਣੋਂ ਰਹਿ ਗਏ ਸੀ। ਚਲੋ ਉਹ ਤਾਂ ਕੋਈ ਗੱਲ ਨਹੀਂ ਜੀ, ਦੇਖੋ ਹਨਾ ਉਹ ਤਾਂ ਆਪਣੇ ਘਰ ਦਾ ਪੜਦਾ, ਪਰ ਮੈਨੂੰ ਗੱਲ ਇਹ ਆ ਵੀ ਹੁਣ ਭੈਣ ਵਾਸਤੇ ਹਾਰ ਕਰਾਤਾ, ਚਲੋ ਮੈਨੂੰ ਹਾਰ ਦਾ ਦੁੱਖ ਵੀ ਨਹੀਂ, ਤੇ ਜੇ ਮੈਂ ਉਹ ਹਾਰ ਪਾ ਲਿਆ ਫਿਰ ਮਾਸੀ ਕਿਉਂ ਕਲੇਸ਼ ਕਰਦੀ ਆ? ਓਹੋ, ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੀਤ, ਮਾਂ ਤਾਂ ਹਜੇ ਮੈਨੂੰ ਕੱਲ ਪਰਸੋਂ ਵੀ ਕਹਿ ਕੇ ਹਟੀ ਹੈ ਵੀ ਐਤਕੀ ਜਦੋਂ ਫਸਲ ਆ ਗਈ ਵੀ ਇੱਕ ਦੀਆਂ ਟੂਮਾਂ ਬਣਾ ਕੇ ਇੱਕ ਨੂੰ ਦੇ ਦਾਂਗੇ, ਚਾਹੇ ਤਾਂ ਹਰਪ੍ਰੀਤ ਦੀਆਂ। ਮੈਂ ਤਾਂ ਅਸਲ 'ਚ ਸਹਿਮਤ ਇਹੀ ਸੀ ਵੀ ਮੀਤ ਨੇ ਤਾਂ ਪਾਈ ਬੈਠੀ ਹੈ ਹਨਾ, ਵੀ ਹਰਪ੍ਰੀਤ ਨੂੰ ਨਵੀਆਂ ਬਣਾ ਦਾਂਗੇ, ਵੀ ਹਜੇ ਫਸਲ 'ਚ ਆਈ ਨਹੀਂ, ਪੈਸਾ ਘਰੇ ਪੰਜੀ ਨਹੀਂ ਹੈਗੀ, ਉਹ ਹਾਰ ਕਿਤੋਂ ਬਣ ਕਿੱਥੋਂ ਬਣ ਕੇ ਆਇਆ? ਮੈਨੂੰ ਤਾਂ ਉਹੀ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ, ਤੂੰ ਕਹਿੰਦੀ ਮੈਂ ਮਾਂ ਹਾਰ ਬਣਾ ਕੇ ਲਿਆਈ ਸੀ, ਮੈਂ ਪਾਲਿਆ ਉਹਦੇ ਪਿੱਛੇ ਕਲੇਸ਼ ਹੋ ਗਿਆ। ਹਾਂਜੀ, ਮੈਂ ਸੱਚੀ ਪਾਇਆ ਹਾਰ, ਬਾਕੀ ਤੁਸੀਂ ਮਾਂ ਨੂੰ ਪੁੱਛ ਕੇ ਦੇਖ ਲਓ, ਮੈਨੂੰ ਨਹੀਂ ਪਤਾ ਇਹ ਗੱਲਾਂ। ਚੱਲ ਕੋਈ ਗੱਲ ਨਹੀਂ, ਵੈਸੇ ਤਾਂ ਦੇਖ ਆਪਣਾ ਰੱਬ ਦੀ ਕਿਰਪਾ ਨਾਲ ਨਾ ਘਰੇ ਇਹੋ ਜਿਹੀ ਗੱਲਬਾਤ ਹੈ, ਕੋਈ ਕਿਸੇ ਤੋਂ ਕੋਈ ਪੜਦਾ ਨਹੀਂ ਰੱਖਦਾ ਹੈਗਾ। ਜੇ ਇਹ ਗੱਲ ਹੋਈ ਹੈ ਮੈਂ ਮਾਂ ਨਾਲ ਪੁੱਛ ਲੂੰਗਾ, ਵੀ ਐਂ ਤਾਂ ਹੈ ਨਹੀਂ ਵੀ ਕਿਤੋਂ ਬਾਹਰੋਂ ਪੈਸੇ ਮੰਗ ਲਿਓ, ਕਿਉਂਕਿ ਦੇਖ ਪੈਸਿਆਂ ਦਾ ਹਿਸਾਬ ਕਿਤਾਬ ਜੋ ਵੀ ਕਰਨਾ ਮੈਂ ਤੇ ਹੈਪੀ ਕਰਦੇ ਆ, ਬਾਹਰੋਂ ਕਿਤੋਂ ਵੀ ਲੈ ਕੇ ਆਉਣਾ, ਮਾਂ ਕੋਈ ਚੋਰੀ ਉਹਨਾਂ ਤਾਂ ਪੈਸਾ ਰੱਖ ਅੱਜ ਰੱਖਿਆ ਨਾ ਕੱਲ ਰੱਖਿਆ ਹਨਾ। ਠੀਕ ਹੈ ਜੀ। ਆ ਹਾਰ ਦੀ ਗੱਲ ਤਾਂ ਮੈਂ ਵੀ ਹੁਣ ਕੰਮ ਦਾ ਟਾਈਮ ਸੀ, ਮਾਂ ਨਾਲ ਨਾ ਚੱਜ ਨਾਲ ਬੈਠ ਕੇ ਗੱਲ ਵੀ ਨਹੀਂ ਕੀਤੀ ਵੀ ਕਿਵੇਂ ਨੇ ਆਇਆ ਕਿਵੇਂ ਨਹੀਂ ਆਇਆ, ਮਾਂ ਨਾਲ ਗੱਲ ਕਰਾਂਗੇ ਫਿਰ ਹਾਰ ਦਾ ਪਤਾ ਲੱਗੂਗਾ। ਬਾਕੀ ਰਹੀ ਗੱਲ ਤੈਨੂੰ ਮੈਂ ਸਾਰਾ ਕੁਛ ਦੱਸਦਾ, ਜੇ ਭਾਈ ਤੈਨੂੰ ਗੁੱਸਾ ਲੱਗਦਾ ਗੁੱਸਾ ਕਰ ਲਾ, ਮੈਂ ਤਾਂ ਤੈਨੂੰ ਇੰਨਾ ਕਹੂੰਗਾ ਵੀ ਆਪਦੇ ਪਿੰਡ ਆਪਦੇ ਪੇਕੇ ਕਿਸੇ ਨੂੰ ਦੱਸੀ ਨਾ, ਤੈਨੂੰ ਪਤਾ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਐਂ ਨਹੀਂ ਪਤਾ ਮਾੜੀ ਗੱਲ 'ਤੇ ਕਲੇਸ਼ ਹੋ ਜੇ ਹਨਾ, ਅਗਲਾ ਕਹੂਗਾ ਇੱਕ ਦੀਆਂ ਬਹੂ ਦੀਆਂ ਟੂਮਾਂ ਦੂਜੀ ਨੂੰ ਪਾਤੀਆਂ, ਹੁਣ ਇਹ ਗੱਲ ਤੇਰੇ ਕੋਲ ਆ, ਤੂੰ ਹੀ ਇਸ ਘਰ ਦਾ ਪੜਦਾ ਰੱਖਣਾ। ਚੰਗਾ? ਨਹੀਂ ਜੀ, ਤੁਸੀਂ ਫਿਕਰ ਨਾ ਕਰੋ, ਦੇਖੋ ਇਹ ਗੱਲ ਤਾਂ ਮੈਂ ਕਿਸੇ ਕੋਲ ਨਹੀਂ ਕਰਦੀ, ਜਦੋਂ ਹਰਪ੍ਰੀਤ ਭੈਣ
मेरे लिए एड्डी वड्डी कुर्बानी दे सकदे आ ते सोने दीआं टूमां मैनूं पाउण नूं दिंदी आ बेचारी फिर भी कुछ नहीं बोलदी समा मेरे पिछे आदी मां नाल जिद्दी रहिंदी आ मैं देखदी आ 24 घंटे है ना बाली चंगी है तां ही तां ओही गल घर च जदों ना एका हुंदा ना तां बरकत भी घर दे विच हुंदी आ जदों अड्डो फाटी होए ना तां बरकत भी नहीं चल मेरी गल सुण बालियां गल्लां ना कर घरे चलदे आ देखदे आ की गल आ की नहीं आ ते नाले मेरा भी कम है नहीं नाले चाह पी लें करे जाके होर कल्ली ना आया कर अगे तो इस तरह नहीं जी मैं तो ना बस फिकर जा हो गया सी तां भज्जे आई आजो नाल ही आजो फिर चल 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 मम्मी चाह लिया था जी सोडे वास्ते कुड़े मेरे केड़ी चाह टपदी है ओनू हैप्पी नु स्नेहा दे मैनू डॉक्टर दे विखा के आवे मेरा तो ब्लड घटिया पैगा शाम पता नी किस पाऊगी मेनू कहती ना स्प्रे चकदी सी तू का तो स्प्रे चकदी सी मम्मी मैं तो उन्होंने डराउंदी सी मैं थोड़ी पींदी सी यह स्प्रे की बदनामी पता किड्डी है इहदा की जाऊगा मम्मी वह कहती अख ने मैं तो मीत के कन्ना चो लुवाऊंगी झुमके का तो नहाऊंगी झुमके कहनी मैं तो पूरा कलेस करूंगी भी मेरी धी दियां टूमां उन्हों पाइया तू ना यह चंगी भले जाती सी तू जान नहीं दिती क्यों यह दुबारे बाड़ी अगड़ा मूह का करे कहनी मैं तेन लेके जाना है मैं हैप्पी मैनु छड़े आऊगा तू जावड़ा मां मनती नहीं मैं जे आप दे आ गई ना इनू ना मैं बिंद च सीधी कर दू मैं तेरी मारी नहीं बोलती भी यदि मां है टुट गई तो तेन औखा हो जाऊगा मां ये तो मैं बाले डरावे दिंदी है ब्लड घटिया पे मीते झुमके लहा के देने लेने देने वाली गल तू तो पहाड़ बनाता अज मम्मी ने ना मेरे वास्ते कराया सी सेट ते ओ मैं मेरी मां नूं दिखाता भी मम्मी ने मेरे वास्ते सेट कराता ते ओ अज ना मैं रखिया सी ओ ट्रंक च ते कुदरती अज मीत ने ट्रंक चो समान कढ़दी ने ओ पा लिया गल च ते मम्मी ने ओदे गल च पाया वा वेख लिया इन्नी गल तां ओ भालदी सी कहिंदी मेरी धी दियां टूमां हां हां क्यों पाईआं ना मैनूं ऐ नहीं समझ आउंदी वी ओ मां ने सेट किहड़े वे बना लिया वे मां ने कर लिया तुथ मुथ सिट मैं बनवाता मैं आखा चल तेरा पर्दा रख लिये ना मां जे तुहाडे कोल सेट हुंदा बनाउण वास्ते फिर आपां मीत इहदियां टूमां मीत नूं क्यों पाउंदे तू मैनूं सही सही गल दस वी बच्चे गल की है वे ओवें कानूं बनवाया मैं तां पर्दा रख्या सी वी चल आ 6 महीने कढ लईए गाहां फसला इदों बनवा लांगे मैं तां चांदी दा करा के झोल भरिया उधर ना दसदी ओहनूं फिर कंजरखाना होऊगा ना तू मां कुछ ने पुछता लिया करे एक होर सप नवा कटता तू है जे बाई चांस हो के उथे ले जांदी सी नियार ने ओ बना लेंदी होर क्लेश कर दिए कंजरखाना करता हुंदा है मैं कुछ की कराया मैं इनू पहला सोना जाऊगी मखा उथे हरेक चाकूगी अगली कोई इक दे गल च पाया इक दे ही नहीं गा ओ तां जी भारा ही कराया ओनू वेख के खुश होना चाहिदे सी ओ तो समझी मच गई खुश होण नू तन्नू तां तेरी तां मां है तन्नू तां पति है पंज ते कट दू पियो जे कोई बाई चांस हो सनियार दे लैगी कोई गलबात पता लग गई ओनू बिचो थानू पता जे कोई गलबात पता लग गई खेड़ा खड़ा लोगे तो मैं तां ए कहंदी सी ओदे तक आपां गल ही ना उपणे दे दो तां अग दी नाल खबरां कित्थों आ गई हुण अपणे मेरी गल सुणो जी इक तुसी इक कम होर कर दिओ बंटू नूं कह के ना मीत दे जिहड़े कन्नां च पाए आ झुमके जी ओह दवा दो मैनूं लै हुण ओह दवा दो ओह कहे हुण दस ओह वी बहू इत्थे घर दी जे हुण ओह तो लहौणे आ ओह गल्लां वी नहीं चंगीआं लगदीआं ते पेके वाले पा लूगी यार मैनू तां समझ तों बाहर आ गल मैं गल पुछ लूं गल करदा मैं चंगी नहीं लगता है ठीक है हुण अगले दे पहला पा दो फिर कन्ना तो लहा दो ए गल किथे लिखी है बेचारा काए के देख लांगे भाई घरे क्लेश ता नहीं पाया जांदा ओ मम्मी उठ खड़ी आए नहीं पता उन्हें किड्डा का वड्डा क्लेश पौणा घरे ओ तेरी मां दी नहीं पता लगदा हुण क्लेश पौंदी फिर मैं तां जी घरे तो ओ
ਪਤਾਏ ਕੇ ਨਾ ਖੜੇ ਝਾਕਦੇ ਸੀ ਵੀ ਪਤਾ ਨੀ ਕੀ ਗੱਲ ਹੋ ਗਈ। ਉਹਨੂੰ ਤੂੰ ਬਰਿਆ ਧਰਿਆ ਕੇ ਤੋਰਦੇ, ਉਹਨੂੰ ਕਹਿ ਵੀ ਹੈਪੀ ਆਪੇ ਛੱਡਿਆ ਮੈਨੂੰ ਉਹਦੇ। ਤੇਰੀ ਸੱਸ ਐ, ਤੂੰ ਗੱਲ ਕਰ ਲੈ ਬਰਿਆ ਕੇ ਦੇਖ ਲੈ ਕੀ ਗੱਲ ਕਰਾਂ ਯਾਰ ਬੁੜੀਆਂ ਨਾਲ, ਉਹੀ ਗੱਲਾਂ ਇਹਨਾਂ ਦੀਆਂ ਤਾਂ। ਪਹਿਲਾਂ ਉਹ ਸਾਰੇ ਆਪਣੇ ਘਰ ਦਾ ਮੁੱਦਾ ਲੈ ਕੇ ਬਹਿ ਗਈ ਲੈ, ਉਹਦਾ ਕੀ ਹੱਕ ਆਪਣੇ ਘਰੇ। ਬਾਕੀ ਕਿਸੇ ਦੇ ਘਰ ਦਾ ਕੀ, ਹੁਣ 100 ਪੜਦੇ ਹੁੰਦੇ ਅਗਲੇ ਦੇ ਘਰ ਦੇ। ਸਾਨੂੰ ਨਹੀਂ ਹੁਣ, ਮੇਰੀ ਨੂੰਹ ਮੈਨੂੰ ਨਹੀਂ ਚਾਹੀਦੀਆਂ। ਉਹ ਸਾਰਾ ਕੁਝ ਚਾਹੀਦਾ ਇਹਨਾਂ ਨੂੰ, ਸਾਰਾ ਕੁਝ ਚਾਹੀਦਾ ਸਾਨੂੰ, ਪਤੀ ਹੈ ਜੇ ਸਾਡੇ ਕੋਲ ਸਾਰੀਆਂ ਗੱਲਾਂ ਸੀ ਜਾਣਦੇ ਆ, ਘਰ ਨਾ ਸਾਰਾ ਕੁਝ ਜਾਣਦੇ ਆ। ਆਪਦੇ ਘਰੇ 100 ਪੜਦਾ ਰੱਖਦਾ ਅਗਲਾ। ਹਾਂ ਵੀ ਆਪਦੇ ਸਾਡਾ ਘਰ ਆ, ਅਸੀਂ ਕਿਵੇਂ ਮਰਜ਼ੀ ਚਲਾਈਏ ਸਾਡੀ ਮਰਜ਼ੀ, ਇਹ ਆ ਕੇ ਵਿੱਚ ਹੋਰ ਤੰਗ ਬੜਾਈ ਜਾਂਦੀ। ਬਾਕੀ ਮੈਨੂੰ ਵੀ ਪਤਾ ਹੀ ਸੀ ਵੀ ਹੁਣ ਆਪਣਾ ਹੱਥ ਤੰਗ ਹੈ। ਇਹ ਆ ਚਾਂਬੜੀ ਹੋਈ, ਇਹਨੂੰ ਨਹੀਂ ਡਰ ਕਿਸੇ ਦਾ, ਇਹ ਤਾਂ ਇੱਥੇ ਆ ਕੇ ਤਾਂ ਫੇਰਦੀ ਹੈ, ਅੱਗ 'ਚ ਸੋਟਾ ਦਿੰਦੀ ਆ। ਓਏ ਅੱਗ ਸੋਟਾ ਤਾਂ ਕੀ ਫੇਰ ਦੂੰ, ਮੈਂ ਕਹਿਣਾ ਵੀ ਐਵੇਂ ਲੋਕਾਂ ਤੋਂ ਗੱਲਾਂ ਹੋਣਗੀਆਂ ਵੀ ਆਪਦੀ ਸੱਸ ਨੂੰ ਕੁਛ ਬੋਲਿਆ, ਐਵੇਂ ਗੱਲਾਂ ਬਣ ਜਾਂਦੀਆਂ ਪਿੰਡ 'ਚ। ਮੈਂ ਬੁਲਾ ਤਾਂ 10 ਮਿੰਟਾਂ 'ਚ ਹਟਾ ਦੂੰ, ਮੈਂ ਕਹਿਣਾ ਵੱਡੀ ਗੱਲ ਸੋਚਦਾ ਵੱਡੇ ਬੰਦੇ ਨੂੰ ਬੋਲਣਾ ਭੈੜਾ ਲੱਗਦਾ ਬੰਦਾ, ਆਪਦੀ ਹਾਨੀ ਹੈ। ਲੜਾਈ 'ਚ ਘੇਰਾ ਪਾ ਲਿਆ ਸੰਤ ਆਉਣ ਨਹੀਂ ਦਿੰਦੀ, ਮੇਰਾ ਤਾਂ ਬਲੱਡ ਘੱਟ ਗਿਆ। ਐਵੇਂ ਕਿਸੇ ਦੇ ਘਰੇ ਆ ਕੇ ਲੀਡਰੀ ਕਰਨੀ ਮਾੜੀ ਗੱਲ ਹੁੰਦੀ ਹੈ। ਉਹਨੂੰ ਨਾ ਮੈਂ ਬਲਵੀਰ ਨੂੰ ਫੋਨ ਕਰਦੇ, ਮੇਰਾ ਟੀਕਾ ਟਾਲਾ ਲਾ ਜੂ, ਉੱਥੇ ਜਾਣ ਨੂੰ ਮੈਂ ਘੇਰਾ ਤਾਂ ਜਾ ਹੀ, ਉਹਦੇ ਕੋਲੇ ਤਾਂ ਘਰੇ ਨਹੀਂ ਸੀਗਾ। ਕੋਈ ਨਾ, ਉਹਨਾਂ ਫੋਨ ਕਰ ਦੇਣਾ, ਦਵਾਈ ਦੇ ਜੂਗਾ, ਟੀਕਾ ਪਲਵਾ ਲਿਓ। ਇੰਨਾ ਚਿੱਤ ਭੈੜਾ ਹੋਇਆ, ਮੀਤ ਗੁੱਸੇ ਹੋ ਕੇ ਜਾਵੜੀ ਖੇਤ। ਉਹ ਤੁਸੀਂ ਕਿਸੇ ਮਗਰ ਲੱਗ ਕੇ ਆਪਦੇ ਘਰ ਦੀ ਨਾ ਕੋਈ ਪੱਟੀ ਮੇਸ਼ ਕਰ ਲਿਓ, ਤੁਸੀਂ ਬਰਿਆਤ ਰਹਿ ਕੇ ਇਹਨੂੰ ਕਿਹੜਾ ਤੋਰ ਆ, ਮੈਂ ਤੁਹਾਨੂੰ ਦੱਸਦਾ। ਠੀਕ ਹੈ, ਮੈਂ ਉਹਨੂੰ ਬੁਲਾਉਣਾ ਬਲਵੀਰ ਨੂੰ ਤੇ ਟੀਕਾ ਲਵਾ ਦੂੰਗਾ, ਤੇ ਗੋਲੀ ਆਪਾਂ ਲੈ ਲੈ। ਤੂੰ ਹੀ ਗੱਲ ਕਰ ਭਾਈ, ਆਦੂ ਮਾਣਾ ਜੇ ਸਾਥੋਂ ਰੁੱਖਾ ਰੁੱਖਾ ਬੋਲਿਆ ਗਿਆ ਫੇਰ ਗੱਲ ਵਧੂ ਵੀ, ਇਹ ਘੜਦੀ ਨਹੀਂ ਹੁੰਦੀ। ਠੀਕ ਹੈ ਨਾ, ਬਰਿਆਗਤ ਰਹਿ ਕੇ ਤੂੰ। ਮੈਂ ਤਾਂ ਬਰਿਆ ਕੇ ਬਥੇਰਾ, ਕੋਈ ਨਾ ਮੈਂ ਬਾਈ ਨਾਲ ਗੱਲ ਕਰਦਾ, ਜੇ ਬਾਈ ਮੰਨ ਗਿਆ ਤਾਂ ਪਰਮੀਤ ਤੋਂ ਦਵਾ ਦਾਂਗੇ, ਕਿਰਾਂ ਨੂੰ ਤੋਰ ਦੀ ਕਰ। ਚੰਗਾ ਤੂੰ ਮਾੜਾ ਜਿਹਾ ਨਾ ਉਧਰ ਵੀ ਵੇਖ ਲਾ, ਬੰਟੂ ਵੀ ਆਉਂਦਾ ਹੈ, ਉਮੀਦ ਗਈ। ਕੋਈ ਨਾ ਬੰਟੂ ਨਾਲ ਗੱਲ ਕਰਦਾ, ਮੈਂ ਆਉਂਦਾ ਹੋਊਗਾ, ਬੰਟੂ ਕੰਮ ਗਿਆ ਸੀ ਆ ਜੂਗਾ। ਹੁਣ ਅਸੀਂ ਤਾਂ ਘਰੇ ਆਏ ਬੰਦੇ ਨੂੰ ਐਵੇਂ ਵੀ ਨਹੀਂ ਕਹਿ ਸਕਦੇ ਵੀ ਤੂੰ ਵਗ ਜਾ, ਤੂੰ ਕਹੇ ਭਾਈ ਉਹਨੂੰ ਮਿੱਠਤ ਨਾ ਆਖ ਵੀ ਮਾਂ ਘਰੇ ਪਸ਼ੂ ਤੇਰੇ ਉਹ ਧੁੱਪੇ ਖੜੇ ਹੋਣਗੇ, ਤੂੰ ਵਗ ਜਾ। ਮੰਮੀ ਮੈਂ ਵੀ ਨਹੀਂ ਐਂ ਕਹਿ ਸਕਦੀ, ਆਖੂ ਵੀ ਮੈਂ ਪਹਿਲੀ ਵਾਰ ਆਪਦੀ ਕੁੜੀ ਦੇ ਘਰ ਆਈ, ਉਹਦਾ ਤਾਂ ਗੁੱਸਾ ਹੀ ਵਾਲਾ ਪੈਣਾ। ਤੂੰ ਕਹਿ ਮੈਨੂੰ 2 ਦਿਨ ਦੇ ਦੇ, ਮੈਨੂੰ ਆਪੇ ਛੱਡਾਊਗਾ। ਠੀਕ ਹੈ, ਹਾਂ ਚੱਲ ਮੈਂ ਐਂ ਕਹਿ ਕੇ, ਆਹੋ ਕਹਿ ਕੇ ਦੇਖ ਉਹਨੂੰ। ਠੀਕ ਹੈ, ਖੜਾਓ ਖੜਾ ਜੇ ਕਿਸੇ ਲੋੜ ਸੁੱਟਦਾ ਉਹ ਤੋਂ। ਚਲੋ ਮੰਮੀ ਤੁਸੀਂ ਦਵਾਈ ਲੈ ਲਓ। ਚੰਗਾ, ਕੋਈ ਨਹੀਂ ਮੈਂ ਤਾਂ ਲੈ ਲੂੰਗੀ ਦਵਾਈ, ਅੱਗ ਦੀ ਨਾਲ ਕਿੱਥੇ ਆ ਕੇ ਬੜੀ ਆ ਘਰੇ। ਵਧੀਆ ਗੱਲ ਸੁਣ, ਸਾਰਾ ਕੁਛ ਸਹੀ ਕਰ ਦੂੰਗਾ, ਆਪਾਂ ਆਪਦੇ ਘਰੇ ਕਲੇਸ਼ ਨਹੀਂ ਪੈਣ ਦਿੰਦੇ ਹੈਗੇ। ਤੂੰ ਚੱਲ ਆ, ਹੈਪੀ ਹੁੰਦਾ ਮੈਂ ਗੱਲ ਕਰ ਲਾਂ। ਚਲੋ ਠੀਕ ਹੈ, ਠੀਕ। ਹੈਪੀ ਕੀ ਕਰਦਾ ਸੀ ਤੂੰ? ਕੁਛ ਨਹੀਂ ਕਰਦਾ, ਪਹਿਲਾਂ ਤਾਂ ਮਾਂ ਦੇ ਟੀਕਾ ਲਵਾ ਕੇ ਹਟਿਆ ਸੀ, ਉਸ ਤੋਂ ਬਾਅਦ ਗਾਈਆਂ ਗਰਮੀ ਵਾਲੀ ਸੀ, ਗਾਈਆਂ ਨਵਾ ਕੇ ਹਟਿਆ। ਚੱਲ ਇਹ ਤਾਂ ਵਧੀਆ ਕੀਤਾ, ਤੇ ਮਾਂ ਠੀਕ ਹੈ ਹੁਣ? ਉਹ ਮਾਂ ਠੀਕ ਹੈ ਹੁਣ। ਉਹ ਯਾਰ ਨਵਾਂ ਹੀ ਕਲੇਸ਼ ਪਾਈ ਬੈਠੀ ਤੇਰੀ ਸੱਸ ਯਾਰ। ਉਹ ਪੁੱਛਣਾ ਯਾਰ, ਇਹਨੇ ਟਿੰਡੀ ਦੇ ਬੀਤੇ ਚੱਕ ਰੱਖਿਆ। ਹੁਣ ਮੈਂ ਤੈਨੂੰ ਗੱਲ ਇੱਕ ਹੋਰ ਕਹਿੰਦਾ ਸੀ, ਹੁੰਦਾ ਮੈਂ ਕਹਿੰਦਾ ਤੈਨੂੰ ਭੈੜਾ ਲੱਗਦਾ ਗੱਲ ਕਰਨ ਨੂੰ, ਕਹਿਣਾ ਤਾਂ ਪਊਗੀ। ਕੀ ਕਹਿਣਾ ਤੂੰ? ਮੈਂ ਕਹਿੰਦਾ ਸੀ ਜੇ ਮੈਂ ਹਮੀਦ ਦੇ ਕੰਨਾਂ ਦੇ ਲਾ ਕੇ ਆਪਾਂ ਹਰਪ੍ਰੀਤ ਨੂੰ ਦੇ ਦਈਏ, ਤੇ ਫਿਰ ਉਹ ਮੇਰੀ ਸੱਸ ਜੀ ਵਗ ਜੂਗੀ ਯਾਰ, ਤੇਰਾਂ ਦੇ ਕੰਨਾਂ 'ਚ ਪਵਾ ਦਾਂਗੇ, ਬਾਅਦ 'ਚ ਲਾ ਕੇ ਮੀਤ ਨੂੰ ਪਾ ਦਾਂਗੇ। ਦੇਖ ਮੇਰੀ ਗੱਲ ਸੁਣ ਹੈਪੀ, ਮੈਨੂੰ ਕੋਈ ਇਤਰਾਜ਼ ਨਹੀਂ, ਦੇਖ ਨਾ ਤਾਂ ਉਹ ਮੀਤ ਦੇ ਹੈਗੇ ਸੀ ਹਨਾ, ਉਹ ਤਾਂ ਭਾਬੀ ਦੇ ਨਹੀਂ ਹੈਗੇ, ਦੇ ਕੇ ਦੇਖ ਤੋਰ ਦਿੰਦੇ ਆ, ਆ ਨਾਲੇ ਕਲੇਸ਼ ਹੋਊਗਾ। ਮੈਂ ਜਿਹੜੀ ਗੱਲ ਤੋਂ ਡਰਦਾ, ਮੀਤ ਨੇ ਆਪਦੇ ਪਿੰਡ ਫੋਨ ਕਰਤਾ, ਉਹਦਾ ਪਤਾ ਨਹੀਂ ਤਾਂ ਚਾਚੇ ਦਾ ਮੁੰਡਾ ਲੈਣ ਆਉਂਦਾ, ਪਤਾ ਨਹੀਂ ਮਾਂ ਲੈਣ ਆਉਂਦੀ ਹੈ। ਹੁਣ ਇੱਧਰ ਤਾਂ ਜਿਹੜਾ ਕਲੇਸ਼ ਪਿਆ ਪਿਆ, ਮੈਨੂੰ ਐਂ ਜੇ ਉਹਨਾਂ ਨੂੰ ਪਤਾ ਲੱਗਿਆ ਵੀ ਇਹਦੇ ਕੰਨ 'ਚ ਹੈ ਨਹੀਂ, ਜੇ ਉਹਨਾਂ ਨੂੰ ਗੱਲ ਦਾ ਪਤਾ ਲੱਗ ਗਿਆ ਵੀ ਵੱਡੀ ਬਹੂ ਦੀਆਂ ਪਾਈਆਂ ਸੀਗੀਆਂ, ਫਿਰ ਕਲੇਸ਼ ਵਧੂਗਾ। ਹੁਣ ਤੂੰ ਦੱਸ ਮੈਂ ਕੀ ਕਰਾਂ? ਇਹ ਵੀ ਗੱਲ ਤੇਰੀ ਸਹੀ ਹੈ, ਹੁਣ ਇੱਧਰ ਤਾਂ ਕਲੇਸ਼ ਪਈ ਪਿਆ, ਉੱਧਰ ਤਾਂ ਜਲੂਸ ਕੱਢੀ, ਇਹਨੇ ਤਾਂ ਜਿਹੜਾ ਕੱਢਣਾ ਸੀ ਕੱਢਤਾ। ਚੱਲ ਕੋਈ ਨਾ, ਮੈਂ ਦਵੇੜਦਾ, ਕੋਈ ਨਾ ਕਰ ਲਾਂਗੇ, ਕੋਈ ਦੇਖਦੇ ਕੋਈ ਹੋਰ ਹੱਲ ਕਰ ਲਾਂਗੇ ਫਿਰ। ਮੈਂ ਜਿਵੇਂ ਤੂੰ ਹੁਣ ਲੋਟ ਲਾ ਤਾਂ ਉਵੇਂ ਕਰ ਲੈ ਗੱਲ ਕਰ, ਇੱਧਰ ਨਾ ਕਲੇਸ਼ ਪੈਣ ਦੇ, ਹੁਣ ਪਤਾ ਨਾ ਲੱਗਣ ਦੀ ਜਮਾ। ਬੇਫਿਕਰ ਹੋ ਜਾ, ਆਪਾਂ ਮਾਂ ਨਾਲ ਰਾਇ ਕਰਦੇ ਹਾਂ, ਹੁਣ ਤੂੰ ਕਿਤੇ ਨਹੀਂ ਜਾਣਾ ਹੈਗਾ, ਮਾਂ ਨਾਲ ਗੱਲ ਕਰਦੇ ਹਾਂ, ਜਿਵੇਂ ਕੋਈ ਹੱਲ ਹੋਇਆ ਉਵੇਂ ਹੱਲ ਕਰਾਂਗੇ। ਇਹ ਤਾਂ ਹੈ ਨਹੀਂ, ਹੁਣ ਦੇਖ ਦੋਨਾਂ ਪਾਸੇ ਕਲੇਸ਼ ਪਾਉਂਦੇ ਵੀ ਚੰਗੇ ਨਹੀਂ ਲੱਗਦੇ, ਪਰ ਕੋਈ ਹੱਲ ਤਾਂ ਇਹੋ ਜਿਹਾ ਕੱਢਣਾ ਪਊਗਾ ਵੀ ਪਿੰਡ ਜਾਵੇ ਭਾਬੀ, ਇਹਦੀ ਵੀ ਬੇਇੱਜ਼ਤੀ ਨਾ ਹੋਵੇ। ਚੱਲ ਮਾਂ ਨਾਲ ਗੱਲ ਕਰਦੇ ਹਾਂ, ਤੂੰ ਰਹਿਣ ਦੇ ਕਿਤੇ ਜਾਣ ਨੂੰ, ਚੱਲ ਆਇਆ ਮੇਰੇ ਨਾਲ। ਚੱਲ ਫਿਰ ਆ ਜਾ। ਆਏ ਯਾਰ, ਮਾਂ ਨੂੰ ਫੋਨ ਮਾਰ ਲੈ। ਮਾਂ ਆਲੂ ਇਹ ਫਿਰ ਸ਼ਾਂਟੀ, ਪਹਿਲਾਂ ਉਰੇ ਆ ਕੇ ਗੱਲ ਕਰ। ਮੈਂ ਤੈਨੂੰ ਕਹਿੰਦਾ ਵੀ ਮੀਂਹ ਤੜਦੇ ਜਿਹੜੇ ਕਾਂਟੇ ਜੇ ਪਾਏ ਹੋਏ ਵੀ ਉਹ ਲਵਾ ਕੇ ਵੀ ਇਹਨੂੰ ਦੇ ਦਿੰਦੇ ਆ ਭਾਬੀ ਨੂੰ, ਉਹਦੀ ਮਾਂ ਟਿਕ ਜੂਗੀ। ਹੁਣ ਤੂੰ ਦੱਸ ਕਿਵੇਂ ਕਰੀਏ, ਸੱਤ ਤੋਂ ਕੁਛ ਨਹੀਂ ਸਮਝਦੀ, ਉਹਦੀ ਮਾਂ ਨਹੀਂ ਡਿਗਦੀ ਟੁਕਦੀ, ਨਾਲੇ ਉਹ ਤੂੰ ਦੂਜੀ ਨੂੰ ਵੀ ਰਸਾਉਂਦੇ ਆਪਾਂ ਨਹੀਂ ਲਾਉਂਦੇ। ਉਹੀ ਗੱਲ ਤੈਨੂੰ ਮੈਂ ਕਹੀ ਸੀ,
फिर कलेश बधूगा यह कहना भी किवें करिए मैं मां तो राय लै लें करिए काम नहीं करते है कोई नी जिथे लत्तां पसार दी पसार लैंदे नूं लड़ लैंदे अगे ओह कड़ पैदा कर मां तू खेड़ा छड़ा तू आ दे कन्ना ले दे वे ओनू परां मैं कन्ना आले दे दनी है मैं उधर पाके तोड़ दूंगी कन्ना आले मैं हुण कित्थे पाउणे ने इह ते चल जे टिकूगी मेरे कन्ना आले पिछे भी टप्पूगी ओह हुण भाई जिहड़े निकले सी पाल दी ओहदा करिए भी की पर मैनूं इक लड़ाई दा कोई हल नहीं चल ओह तां कोई ना कुछ तां हल करांगे पर मेरे ना एक गल दिमाग च घूमी जांदी है मां तू हार बनवा लिया ते दस्या भी है नहीं ओह तां फंटू मैनूं पता है यार ओ मैं तैनूं तां पता मैनूं तां नहीं पता हैगा कन्न मलेल सूती पेगी ओने मीत ने पाके दिखाता ओ तां ओदे दी लगी आ फिर हार आया कित्थों ओ आया तां मैं तैनूं दस दिया चांदी दा करा के सियाणे दा झोल फिरिया तां मैं सुनैरा तां ठीक है लग गया पता देख लिया करतूत दा चोरों कराया बैठिए पुछ ला मां मैं झोली भराई है असि आप सोना आपे पाया तेरा की पाया लोग भी कंधा दे चढ़ा दिया माड़ी मोटी शर्म मान लो सियाने लेले पेपे ने सिर चढ़ाई मैं सीधी कर दू दो छोटी भाभी आपकी मां फड़ा दे कोई गल नहीं हल कर लूंगा मैं कुछ ना पहली मां देखिए जिहड़ी आपकी धी का घर नहीं बसण दिंदी है हद हो गई छोटी फिर मैं बोलदा माड़ा वजदा कोई ना गल बड़िया हो करता भी तू नाल भग जा कोई कलेश पाया पिंड च थू थू हो गल दस दिना मासी यह चंगी गल नहीं हैगी सोडे लिए जिदे अज पता लग्या अज ओह ला के दिंदी सी मैं कला इस मूह भी चल एक पास कलेश हो गया एहदे पेक्या नूं ना पता लगे मैं तां चुप कर गया पर तुसी तां गल ही नहीं समझदे हैगे झोना लैन भी नहीं जाते
ਆ ਦੇਖ ਲੈ ਮਾਲਾ ਚੰਗਾ ਹੀ ਜਲੂਸ ਕਢਾ ਕੇ ਗਈ ਆਪਣਾ ਤਾਂ ਕਹਿੰਦੇ ਹੁੰਦੇ ਨਾ ਕਿ ਨਾ ਘਰੇ ਕਿ ਜੰਮੇ ਮਾੜਾ ਆਵੇ ਨਾ ਜੰਮੇ ਉਹ ਗੱਲ ਹੋ ਗਈ ਆਪਣੇ ਨਾਲ ਤਾਂ ਉਹ ਆਪਾਂ ਭਾਬੀ ਨੂੰ ਕੁਛ ਨਹੀਂ ਕਹਿੰਦੇ ਰੱਬ ਵਰਗੀ ਆ ਵਿਚਾਰੀ ਨੇ ਆਪਣੇ ਤਾਂ ਇੰਨੇ ਇੰਨੇ ਪੜਦੇ ਰੱਖਿਆ ਕੋਈ ਨਾ ਮਾਂ ਦੇਖ ਲੈ ਦੱਸ ਲੈ ਕੋਈ ਨਹੀਂ ਖੇਡ ਲੈਗੀ ਕੁਛ ਨਹੀਂ ਕਹਦਾ ਭਾਬੀ ਨਾਲ ਫੋਨ ਤੇ ਗੱਲਬਾਤ ਹੋ ਜਾ ਗੁਰੂ ਹਰਪੀ ਨਾਲ ਮੇਰੀ ਆਪੇ ਉਹਨੂੰ ਉੱਥੇ ਰਹਿਣ ਦੇ ਜਿੱਦੇ ਹੁਣ ਹਾਰ ਆਪਾਂ ਬਣ ਗਿਆ ਉਦੀ ਲੈ ਕੇ ਆਵਾਂਗੇ ਉਹ ਹਾਰ ਤਾਂ ਪਾ ਦਾਂਗੇ ਟਿਕਣੀ ਫੇਰ ਵੀ ਨਹੀਂ ਇਹ ਆਪਣੇ ਘਰ ਦੀ ਗੱਲ ਘਰੇ ਰਹਿ ਜੋ ਮਾਂ ਹੌਲੀ ਹੌਲੀ ਬਣਾ ਦੇਣੇ ਇਹਦੀ ਮਾਂ ਤਾਂ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਇਹਦੀ ਮਾਂ ਕਿਹੜਾ ਤੇਰੀ ਸੱਸ ਵਰਗੀ ਹੈ ਚੱਲ ਕੋਈ ਨਾ ਵੀਰਾ ਸਾਰੇ ਜੇ ਇਹ ਦੋਨੇ ਹੋ ਜਾਂਦੀਆਂ ਫਿਰ ਤਾਂ ਆਪਾਂ ਉਹੀ ਮਾਰ ਦਿੰਦੇ ਆਪਾਂ ਨੂੰ ਫਿਰ ਕਿੱਥੇ ਦਵਾਲ ਸੀ ਇਹ ਕਰ ਲੋ ਕੰਮ ਦਿਮਾਗ ਖਰਾਬ ਕਰਤਾ ਦੱਸ ਮੇਰਾ ਤਾਂ ਖੇਲ ਹੋ ਗਏ ਜਮਾ ਜਮਾ ਪੱਤੀ ਨੇ ਕਿਉਂਕਿ ਜਮੀ ਹੀ ਸ਼ਰਮ ਨਹੀਂ ਮੰਨਦੀਆਂ ਭੋਰਾ ਵੀ ਬੁੜੀਆਂ ਬੁੜੀਆਂ ਦਾ ਆਹ ਕੰਜਰ ਕਲੇਸ਼ ਹੁੰਦਾ ਬਾਈ ਉਹ ਯਾਰ ਮੈਂ ਕੀ ਕਹਾਂ ਤੂੰ ਮਾਣੇ ਇੱਕ ਹੋਰ ਪੰਜ ਕੱਟ ਕੇ ਤੈਨੂੰ ਪਾਲਸ਼ ਮਾਰਨ ਦੀ ਕੀ ਲੋੜ ਹੈ ਹੁਣ ਕੀ ਕੀਤਾ ਜਾਵੇ ਚੱਲ ਦੇਖਦੇ ਆ ਜਿਹੜਾ ਕੁਛ ਹੁਣ ਹੋਊਗਾ ਚੱਲ ਕੋਈ ਹੋਣਾ ਕੁਛ ਨਹੀਂ ਹੁੰਦਾ ਆਪੇ ਦੋ ਸੰਨੀ ਰਲਾਉਂਦੇ ਆ ਚੱਲ ਆਜਾ ਦੋ ਮਹੀਨੇ ਰਹਿ ਗਏ ਤੂੰ ਫਾਰ ਹੀ ਹਾਰ ਕਰ ਦਾਂਗੇ ਆਜਾ ਸਤਿ ਸ੍ਰੀ ਅਕਾਲ ਜੀ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਵੀਡੀਓ ਕਿੱਦਾਂ ਲੱਗੀ ਕਮੈਂਟਾਂ ਦੇ ਵਿੱਚ ਦੱਸਿਓ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੇ ਯਾਰਾਂ ਦੋਸਤਾਂ ਵਿੱਚ ਸ਼ੇਅਰ ਜ਼ਰੂਰ ਕਰਦੇ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਜੀ ਤੇ ਨਾਲ ਵਾਲੀ ਜਿਹੜੀ ਬੈਲ ਆ ਉਹਨੂੰ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਸਾਡੇ ਵੀਡੀਓ ਦਾ ਨੋਟੀਫਿਕੇਸ਼ਨ ਫੇਰੀ ਤੁਹਾਡੇ ਤੱਕ ਪਹੁੰਚੂਗਾ ਜੀ ਧੰਨਵਾਦ ਜੀ ਸਤਿ ਸ੍ਰੀ ਅਕਾਲ ਜੀ